हर कीरत कल युग पद उत्तम हर पाए सतगु मांझा हर पाए सतगु बलहारी सतगुर अपने हो बलहारी सतगुर अपने जिन गुप्त नाम पर गाजा जिन गुप्त नाम पर गाजा जिन गुप्त नाम पर गाजा हृदय नाम न बसियो जिन हार हृदय नाम न बसियो तिन मात जय हर बांझा तिन मात मेरे मान जप राम नाम हर मांझा हर हर कृपाल कृपा प्रभ तारी गुर ज्ञान दियो मन समझा गुर ज्ञान दियो मन समझा गुर ज्ञान दियो हर हृदय नाम न बसियो जिन हर हृदय तिन मात जय हर बांझा तिन मात जय हर बांझा मेरे इस मन नू क्या इस दी नार नार हर किसे दी अपनी नार जिसनू कहंदे ने हमेशा नाल रहंदी है चंगी है जा मंदी सज्जन से ही नाल में चल दिया नाल चलान जिथे लेखा मंगिया तिथे खड़े दिसन चंगी मत है तेनू सब जगह काम आएगी मंदी है भी तां भी तेरे नाल सब जगह जाएगी पर तू ए दे नाल बड़ा अटैच होया होया है मैं भैड़ क्यों छोड़ा मैं उन्हों क्यों माफ करा मैं गुस्से नाल क्यों ना बोलता मैं क्यों ना उन्हों दो गल्लां कट दी मैं उन्हों क्यों ना सबक सिखांदी ਇਹ ਜਿਹੜੀ ਮਤ ਹੈ ਨਾ ਆਪਣੀ ਭੈੜੀ ਮਤ ਨੂੰ ਵੀ ਜਸਟੀਫਾਈ ਕਰੇ ਜਾਣਾ ਮਾਫ ਕਿਸੇ ਨੂੰ ਨਾ ਕਰਨਾ ਘਰ ਕੀ ਨਾਰ ਬਹੁਤ ਹਿੱਤ ਜਾਂ ਸਿਓ ਆਪਣਾ ਭੈੜ ਅਸੀਂ ਛੋੜਨ ਨੂੰ ਤਿਆਰ ਨਹੀਂ ਸਦਾ ਰਹਿਤ ਸੰਗ ਲਾਗੀ ਜਦ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ ਜਦੋਂ ਅਸੀਂ ਆਪਣੇ ਅੰਦਰੋਂ ਸੱਚ ਦਾ ਪੱਲਾ ਛੋੜ ਦਿੰਦੇ ਹਾਂ ਤਜੀਏ ਜਦੋਂ ਇਹ ਹੰਸ ਰੂਪੀ ਬਿਰਤੀ ਬੁੱਧੀ ਨੂੰ ਤੱਜ ਦਿੱਤਾ ਛੱਡ ਦਿੱਤਾ ਪਤਾ ਕੀ ਹੁੰਦਾ ਪ੍ਰੇਤ ਪ੍ਰੇਤ ਕਰ ਭਾਗੀ ਪ੍ਰੇਤ ਪ੍ਰੇਤ ਜੀਵਨ ਦੇ ਭਾਗੀ ਹੋ ਜਾਂਦੇ ਆ ਕਰਾਂਜ ਰੋਂਦੇ ਰਹਿੰਦੇ ਆ ਨਾ ਫਿਰ ਅਪਸੈਟ ਰਹਿੰਦੇ ਆ ਨਾ ਤ੍ਰਿਸ਼ਨਾ ਸਤਾਉਂਦੀ ਹੈ ਨਾ ਫਿਰ ਇਤਨਾ ਸਭ ਕੁਛ ਹੁੰਦਿਆਂ ਹੋਇਆ ਵੀ ਅਸੀਂ ਦੁਖੀ ਰਹਿੰਦੇ ਆ ਨਾ ਪਹਿਲਾਂ ਇੱਕ ਫਰਿੱਜ ਵੀ ਨਹੀਂ ਹੁੰਦਾ ਸੀ ਸਾਡੀ ਮਾਂ ਨੂੰ ਅਚਾਨਕ ਕਿਹਾ ਜਾਂਦਾ ਸੀ ਗੈਸ ਵੀ ਨਹੀਂ ਸੀ ਹੁੰਦੀ ਸਟੋਵ ਵੀ ਨਹੀਂ ਸੀ ਹੁੰਦੇ ਉਹ ਲੱਕੜਾਂ ਬਾਲ ਕੇ ਕੱਚੇ ਕੋਇਲੇ ਬਾਲ ਕੇ ਮਹਿਮਾਨ ਆਏ 8 ਜਾਂ 10 ਤੁਸੀਂ 10 ਮਿੰਟ ਬੈਠੋ ਮੈਂ ਫੁਲਕੇ ਲਾਨੀ ਹਾਂ ਕਿਆ ਜਿਗਰਾ ਸੀ ਅੱਜ ਦੋ ਫਰਿੱਜ ਪੂਰੇ ਭਰੇ ਹੋਏ ਨੇ 8-8 ਬੈਡਰੂਮ ਨੇ ਕਰਾਂਜ ਦੀ ਧੁੰਨ ਰੋਣ ਵਾਲਿਆਂ ਦੀ ਨਿਸ਼ਾਨੀ ਦੇਖੋ ਕੋਈ ਘਰ ਆ ਜਾਏ ਸਾਨੂੰ ਸਿਰ ਪੀੜ ਹੋ ਜਾਂਦੀ ਹੈ ਇਹ ਕਿੰਨੇ ਦਿਨ ਰਹਿਣਗੇ ਰੋਟੀ ਖਾ ਕੇ ਜਾਣਗੇ ਸਭ ਕੁਛ ਹੁੰਦਿਆਂ ਸੁਣਦਿਆਂ ਕੀ ਹੋ ਗਿਆ ਕਿਹੜੀ ਇਕਾਨਮੀ ਉੱਚੀ ਹੋ ਰਹੀ ਹੈ ਕਿਹੜੀਆਂ ਤਨਖਾਹਾਂ ਵੱਧ ਰਹੀਆਂ ਕਿਹੜੇ ਪ੍ਰੋਫਿਟ ਹੋ ਰਹੇ ਨੇ ਬੰਦਾ ਬੰਦੇ ਤੋਂ ਦੂਰ ਜਾ ਰਿਹਾ ਹੈ सोने की चिड़िया भारत अब प्लास्टिक की चिड़िया हो गया है पंजाब जिदे विच
पूरे पिंड वाले एक कुड़ी दा घर व्याह होवे ता सारे लिया के दूध देंदे सन, रिश्तेदार दूरों दूरों आए ने उन्होंने अपने घर छांदे सन, अज पड़ोसी दा नहीं पता। ये असी अमीर हो रहे हैं, साड़ी मत बांझ हो गई है, करांज दी धुन ते रो रहे हैं, वी आर लॉस्ट, वी आर नोवेयर, सोना चाड़ रहे हैं किथे, संगमरमर लगा रहे हैं क्यों, प्रोसेशन से बड़े वधिया वधिया बैंड वाजे लगा के लाइटा लगा के दुनिया सुना रहे हैं, अपनी करांज दी रोनी रो रहे हैं। पति पत्नी कार्ड मिलिया, वैसे ते कई महीने साल हो गए ने आपस च प्यार नाल गल नहीं कीती, लड़दे रहिंदे ने, कार्ड आया अज किदे वल्लों, तुहाडे फलाणियां वल्लों, किन्ने देने ने, तू गिफ्ट लै आई, वह लै आई गिफ्ट, पैक कर दें, मैं 6 बजे आवांगा, उन्हां घर जावांगे, गिफ्ट पैक है, तैयार ने, परफ्यूम लाई है, लिपस्टिक लाई है, नवा कोट पेंट पाया, टाई पाई है, कार च जा रहे ने, ओदी बूथी उधर, ओदी बूथी उधर, रुसोए क्रांज दी धुन रोंदे गांदे जा रहे ने, कार्ड उत्ते लिखिया कांग्रेचुलेशंस। विगास मिले असी ते सड़े कुड़े रहने हां, तुसी पद फुलो असी लड़े ही रहने हां, क्रांज दी धुन नी ते और की है, मत जो बांझ हो गई है, मेरा मन समझा जो नहीं है, गुर ज्ञान दियो मन समझा, मेरे मन नू समझाना सी। कहंदे हन हर कीरत कल युग पद उत्तम, तू नीच कर्म बैरोए वाला जीवन जी रहा है, उत्तम से दर उत्तम कहिए, नीच कर्म बैरोए, तू रोंदा रहना है, तू जो रोंदा रहना है, तेरे इस शरीर उते कल कल हो रही है, कल कल हर वेले, कल कल हर वेले त्यूड़ी, हर वेले दुखी, कल कल ये जेड़े तेरे शरीर रूपी जुग उते कल कल हो रही है ना, इस नूं तू सतगुर दी मत दे, रब जी दे गुण गा, हर कीरत कीर्ति कीर्तन वडियाईयां, रब जी दे गुण वाला जीवन जी, तेरा कल कल वाला जीवन ठीक हो जाएगा। इहदा मतलब कल युग में कीर्तन प्रधाना दा ये मतलब नहीं है कि पिछले 100 सालों तो या अगले आने वाले सालों में वाजे तबले ते कीर्तन कर लो, कल युग में कीर्तन प्रधाना हो गया। सत संगत जी, कल युग दा मतलब है मेरा शरीर, मेरा टब्बर, मेरे कारण जो कल कल मची हुई है ना, इस दी प्रधानता सच दा गुण चंगे जीवना दे गुण दे नाल हो सकती है। कल युग में कल कल है तेरा शरीर, एदे विच कीर्ति दे देवें, चंगे गुणा रब्बी गुणा दी प्रधानता जे कर देवें, कल युग में कीर्तन प्रधाना, ये प्रधानता दे, पर तेरी प्रधानता की हो गई है, फिल्मी गाने, तेरी प्रधानता हो गई है तीन तीन चार चार सीरियल्स, तेरी प्रधानता हो गई है बेड टी बाद च देना, अखबार पहला लियाओ, प्रधानता किस गल दी हो गई है। अपना जीवन उच्चा करना चाहता है ता तेरे अंदर सतगुर दी मत है, इस बाणी राई अंदर दे सच दे गुरनू प्राप्त कर, पाईए सतगुर मांझा, हो बलिहारी सतगुर अपने जिन गुपत नाम पर गांझा, मेरे अंदर गुपत नाम है, ये बाणी जो जियो जाना है, तिस अंतर रवैर नामा, सतगुर दी मत लै, तेरे अंदर दा खजाना, तेरे अंदर दा नामा, तेरे अंदर दा बैठा रब, तेरे अंदर दा खजाना तेनू समझ आ जाएगा। इस करके असीं अपने प्रोग्राम दा नाम रखे जीवन जाज दा खजाना, प्यू दादे दा खजाना, लिविंग ट्रेजर। वैबसाइट है www.thelivingtreasure.com, वैबसाइट तो अते अज दी अनाउंसमेंट तो ते इना दे पोस्टरां तो तुहानू पता लगा, साडा अज भी सैमीनार सी, कल भी मक्खन शालू बाणा विखे,
दोपहर नूं 3 to 7 बजे तक असी उत्थे एक खजाना अपना समझण वास्ते कि मेरे अंदर की खजाना है असी सैमीनार करांगे। कहंदे ने गुप्त नाम पर गाचा, तेरे अंदर जो चीज गुप्त, तेरा खजाना जेड़ा गुप्त है ना, तेरे सामने खोल के रख दिता जाएगा। सतगुर ओदी कुंजी कोल रखदा है, तेरे अंदर दा ताला खोल देगा। ज्ञान अंजन गुर दिया, अज्ञान अंधेर विनाश, खजाना नजर आना शुरू हो गया अंदर दा। गुप्त नाम पर गाचा, दर्शन साध मिलियो वडभागी। दर्शन साध दा मैं ना समझ दिया, कोई इंसान है उदे दर्शन करने। दर्शन साध दा मतलब है सतगुर दी मत नूं समझना, पढ़ना, पढ़ के जीवन उस अनुसार टालना, अकॉर्डिंग टू दैट शब्द दा मैसेज जीवन जीना। दर्शन साध मिलियो वड भागी, सब किल विख गए गवाजा। जे मैं क्रांज दी धुन रोंदा सी, रोंदा हां, मेरी मत बांझ है, मैं भैड़े ख्याल सोचदा हां, सोचदी हां, जीवन भैड़ा है ते मेरे कोल गलत काम आंदे ने, एक किलविक है, एक किलविक भैड़े ख्याल भैड़ी सोच वाले अंदरों शैतान मर सकते हैं। सतगुर शाह पाया वड दाना, सतगुर शाह है पाया वड दाना, हर किए बो गुण सांझा। सतगुर गुण सांझ करदा है। आज तो खैर 5-6 साल पहला सी मैला नौवां दे 57 श्लोकां नूं डिटेल विच 15 दिनां च गुरुद्वारे बैठ के समझा सी, उहदी डीवीडी तुहानूं मिलेगी बाहर। फिर सोहिला समझिया, बड़े हैरान रह गए कि सोहिला दी बाणी नूं, मैला नौवां दी बाणी नूं विरागमई उदासीन है, मरण वेले पढ़ीद है, भोग वेले पढ़ीद है, ਇਹ ਉਹਦੇ ਅਰਥ ਹੀ ਨਹੀਂ ਨੇ। ਸਾਡਾ ਜੀਵਨ ਸਵਾਰਨ ਵਾਸਤੇ ਹੈ, ਰੱਬ ਜੀ ਨਾਲ ਮਿਲਾਪ ਕਰਨ ਵਾਸਤੇ ਹੈ, ਮੈਨੂੰ ਨਵਾਂ ਕਰਨ ਵਾਸਤੇ ਹੈ, ਮੇਰਾ ਜੀਵਨ ਉੱਚਾ ਕਰਨ ਵਾਸਤੇ ਹੈ। ਅਰਥ ਬਦਲੇ, ਖੇਡ ਬਦਲ ਗਈ। ਇੰਜ ਪਿਛਲੇ 4 ਮਹੀਨੇ ਤੋਂ ਐਵਰੇਜ 18 to 20 ਘੰਟੇ ਰੋਜ਼ ਅਮਰੀਕਾ ਬੈਠ ਕੇ ਆਪਣੀ ਮਾਂ, ਆਪਣੇ ਸਾਰੇ ਟੱਬਰ ਨਾਲ ਅਤੇ ਮੇਰੇ ਲਿਵਿੰਗ ਟੈਜਰ ਦੇ ਸਾਥੀਆਂ ਨਾਲ ਅਸੀਂ ਜਪਜੀ ਸਾਹਿਬ ਦੇ ਅਰਥ ਸਮਝਦੇ ਪਏ ਹਾਂ। ਮੈਂ ਹੈਰਾਨ ਰਹਿ ਗਿਆ, ਦੇਂਦਾ ਦੇ ਲੈਂਦੇ ਥੱਕ ਪਾਏ ਦੇ ਅਰਥ ਪੜ੍ਹ ਕੇ। ਬਹੁਤ ਸਾਰੇ ਜਪਜੀ ਤੇ ਟੀਕੇ ਕੀਤੇ ਗਏ ਨੇ, ਪਰ ਸਭ ਨੇ ਇਸ ਦੇ ਇਹ ਅਰਥ ਕੀਤੇ ਨੇ, ਦੇਂਦਾ ਦੇ, ਰੱਬ ਦਾਤਾਂ ਦੇਈ ਜਾਂਦਾ ਹੈ। ਪਹਿਲਾਂ ਸਾਈਕਲਾਂ ਦਿੰਦਾ ਸੀ, ਬੈਲ ਗੱਡੀਆਂ ਦਿੰਦਾ ਸੀ, ਅੱਜ ਕੱਲ੍ਹ ਰੱਬ ਕੱਲ ਕਾਰਾਂ ਦਿੰਦਾ ਹੈ। ਲੈਂਦੇ ਥੱਕ ਪਾਏ, ਲੈਣ ਵਾਲੇ ਲੈ ਲੈ ਥੱਕ ਜਾਂਦੇ ਨੇ, ਇਹੀ ਅਰਥ ਕੀਤੇ ਹੋਏ ਨੇ ਇਹਦੇ। ਭਗਵਾਨ ਦਾਤਾ ਦਿੱਤਾ ਹੈ, ਲੈਣੇ ਵਾਲੇ ਲੇਤੇ ਲੇਤੇ ਥੱਕ ਜਾਂਦੇ ਹੈ। ਬਾਣੀ ਨੂੰ ਪੜ੍ਹਿਆ, ਇਹ ਅਰਥ ਕੰਟਰਾਡਿਕਟਿਡ ਲੱਗਦੇ ਨੇ। ਕਿਉਂ? ਗੁਰੂ ਸਾਹਿਬ ਕਹਿੰਦੇ ਨੇ ਤ੍ਰਿਸ਼ਨਾ ਵਿਰਲੇ ਕੀ ਬੂਜੀ ਰੇ, ਕੋਟ ਜੋਰੇ, ਲੱਖ ਕਰੋਰੇ, ਮਨ ਨਾ ਹੋ ਰੇ, ਪਰਾ ਪਰੇ ਕੋਲ ਲੂਜੀ ਰੇ, ਕੌਣ ਰਜਦਾ? ਜਿਹਦੇ ਕੋਲ ਸਾਈਕਲ ਹੈ ਉਹਦੀ ਵੋਟੀ ਕਹਿੰਦੀ ਪਈ ਆ ਸਾਰੇ ਲੋਕਾਂ ਨੇ ਸਕੂਟਰ ਲੈ ਲਿਆ, ਤੁਸੀਂ ਸਕੂਟਰ ਨਹੀਂ ਲਿਆਏ? ਸਕੂਟਰ ਲਿਆਂਦਾ, ਕਾਰ ਲਿਆ, ਕਾਰ 800 ਦੀ ਰੱਖੋਗੇ? ਮਾਰੂਤੀ ਦੁਨੀਆ ਨੇ ਹੋਂਡਾ ਲੈਣੀ ਸ਼ੁਰੂ ਕਰਤੀ ਹੈ, ਲੋਕ BMW ਫਰਾਰੀ ਲੈਣ ਲੱਗ ਪਏ ਨੇ। ਅਸੀਂ ਕਦੋਂ ਰੁਕਦੇ ਹਾਂ? ਅਸੀਂ ਕਦੋਂ ਥੱਕਦੇ ਹਾਂ? ਪੂਰੇ ਉਸ ਕੰਟੈਕਸਟ ਨੂੰ ਪੜ੍ਹਿਆ, ਪਤਾ ਲੱਗਿਆ ਅਤੇ ਕਹਿੰਦੇ ਪਏ ਨੇ ਰੱਬ ਜੀ ਚੰਗੇ ਗੁਣਾਂ ਦੀ ਰਤਨ ਜਵਾਹਰ ਮਾਣਿਕ ਜੈਸੇ ਚੰਗੇ ਗੁਣਾਂ ਦੇ ਖਜ਼ਾਨੇ ਦੀ ਦਾਤ ਦਿੰਦੇ ਹਨ ਸਤਿਗੁਰ ਦੇ ਰਾਹੀਂ। ਦਿੰਦਾ ਦੇ ਲੈਂਦੇ ਲੈਂਦੇ ਹੁੰਦਾ ਜਿਹੜਾ ਹਿਰਦਾ ਲੈਣਾ ਚਾਹੁੰਦਾ ਹੈ। ਲੈ ਕੇ ਥੱਕ ਪਾਏ, ਟਾਇਰਡ ਨਹੀਂ ਹੋ ਜਾਂਦਾ, ਥੱਕ ਨਹੀਂ ਜਾਂਦਾ। ਥੱਕ ਪਾਏ ਦੇ ਮਹਿਨੇ ਹੁੰਦੇ ਆ ਟਿਕ ਜਾਂਦਾ ਹੈ, ਖਿਰ ਕਰ ਬੈਸੋ ਹੋ ਜਾਂਦਾ, ਭਟਕਣਾ ਮੁੱਕ ਜਾਂਦੀ ਹੈ। ਮਾਈ ਮੈਂ ਧੰਨ ਪਾਇਓ ਹਰਨਾਮ, ਮਨ ਮੇਰੋ ਤਾਵਨ ਤੇ ਛੁੱਟਿਓ, ਕਰ ਬੈਠੋ ਵਿਸ਼ਰਾਮ। ਦੇਂਦਾ ਦੇ
ਲੈਣ ਦੀ ਥੱਕ ਪਾਏ ਜਦੋਂ ਟਿਕ ਜਾਂਦਾ ਫਿਰ ਇਸ ਖਜ਼ਾਨੇ ਨੂੰ ਇਸ ਭੋਜਨ ਨੂੰ ਜੇ ਕੋ ਖਾਵੇ ਜੇ ਕੋ ਪੁੰਚੇ ਤਿਸਕਾ ਉਦਾਰੋ ਦਿੰਦਾ ਦੇ ਲੈਣ ਦੀ ਥੱਕ ਪਾਏ ਜੁਗਾ ਜੁਗੰਤਰ ਹਮੇਸ਼ਾ ਸਦੀਵੀ ਇਸ ਨੂੰ ਖਾਉਂਦਾ ਜੁਗਾ ਜੁਗੰਤਰ ਖਾਈ ਖਾਏ ਹੰਡਾ ਹੁੰਦਾ ਇਸ ਨੂੰ ਮਾਣਦਾ ਗੁਰੂ ਸਾਹਿਬ ਕਹਿੰਦੇ ਨੇ ਸਤਿਗੁਰ ਸ਼ਾਹ ਸਤਿਗੁਰ ਸ਼ਾਹ ਚੰਗੇ ਗੁਣਾਂ ਦਾ ਸਮੁੰਦਰ ਖਜ਼ਾਨਾ ਦਿੰਦਾ ਹੈ ਜੇ ਕੋਈ ਨਾ ਲੈਣਾ ਚਾਹੇ ਜ਼ਬਰਦਸਤੀ ਨਹੀਂ ਦਿੰਦਾ ਜਦੋਂ ਅਸੀਂ ਇੰਝ ਅਰਥ ਕਰਦੇ ਹਾਂ ਇਹ ਸਾਰੇ ਨੌਜਵਾਨ ਮੁੰਡੇ ਕੁੜੀਆਂ ਮੇਰੇ ਸਾਹਮਣੇ ਇੱਕ ਹੋਰ ਪੰਕਤੀ ਲਿਆਉਂਦੇ ਨੇ ਵੀਰ ਜੀ ਫਿਰ ਅੱਛਾ ਉਸ ਸ਼ਬਦ ਦੇ ਅਰਥ ਕੀ ਹੋਣਗੇ ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਭਾਵੇ ਤਿਸਦੇ ਹੀ ਦਾਤੇ ਨੇ ਤਾਂ ਦਾਤ ਆਪਣੇ ਕੋਲ ਰੱਖੀ ਹੋਈ ਹੈ ਉਹਨੂੰ ਜਿਹੜਾ ਚੰਗਾ ਲੱਗਦਾ ਜਿਹਦਾ ਨੱਕ ਸੋਹਣਾ ਹੋਵੇ ਜਿਹਦਾ ਰੰਗ ਗੋਰਾ ਹੋਵੇ ਜਿਹੜਾ ਅਮੀਰ ਹੋਵੇ ਉੱਚੀ ਜਾਤ ਦਾ ਹੋਵੇ ਉਹਦਾ ਨਾਂ ਜਪਿਆ ਹੋਵੇ ਉਹਦੀ ਮਾਲਾ ਫੇਰੀ ਹੋਵੇ ਅਤੇ 40 ਦਿਨ ਗਿਆ ਹੋਵੇ ਠੰਡੇ ਪਾਣੀ ਨਾਲ ਉਹਨੂੰ ਮਿਲਣ ਗਿਆ ਹੋਵੇ ਨਹਾ ਕੇ ਉਹਨੂੰ ਦਿੰਦਾ ਰੱਬ ਜੀ ਵਿਤਕਰਾ ਨਹੀਂ ਕਰਦੇ ਰੱਬ ਜੀ ਸਭੇ ਸਾਂਝੀ ਵਾਇਲ ਸਦਾਏ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ ਸਭ ਨਾਲ ਪਿਆਰ ਕਰਦੇ ਨੇ ਸਭ ਦੇ ਮਾਤ ਪਿਤਾ ਨੇ ਰੱਬ ਜੀ ਜੇ ਸਭ ਦੇ ਮਾਤ ਪਿਤਾ ਨੇ ਕਿਸੇ ਨਾਲ ਵਿਤਕਰਾ ਨਹੀਂ ਕਰਦੇ ਨੇ ਤਾਂ ਹੁਣ ਇਸ ਦੇ ਅਰਥ ਸਮਝਣੇ ਪੈਣਗੇ ਕਹਿੰਦੇ ਪਏ ਨੇ ਦਾਤੈ ਦਾਤ ਰੱਖੀ ਹੱਥ ਆਪਣੇ ਰੱਬ ਜੀ ਕੋਲ ਚੰਗੇ ਗੁਣਾਂ ਦੀ ਸੱਚ ਦੇ ਖਿਆਲ ਦੀ ਸਤਿਗੁਰ ਦੀ ਮੱਤ ਦੇ ਰਤਨ ਜਵਾਹਰ ਦੀ ਦਾਤ ਹੈ ਜਿਸ ਭਾਵੈ ਦਾ ਅਰਥ ਮੇਰੇ ਤੇ ਟੁਕਾਇਆ ਰੱਬ ਜੀ ਤੇ ਨਹੀਂ ਜਿਸ ਭਾਵੈ ਜਿਸ ਮਨ ਨੂੰ ਜਿਸ ਇਨਸਾਨ ਨੂੰ ਰੱਬ ਜੀ ਦੀ ਇਹ ਦਾਤ ਭਾਵੈ ਪਸੰਦ ਆਵੈ ਜਿਸ ਨੂੰ ਇਹ ਲਾਈਕਿੰਗ ਹੈ ਤਿਸ ਦੇ ਉਹਨੂੰ ਦੇ ਦਿੰਦੇ ਨੇ ਪਰ ਜਿਸ ਨੂੰ ਨਾ ਭਾਵੈ ਉਹ ਆਏਗਾ ਅਰਦਾਸ ਕਰੇਗਾ ਮੈਨੂੰ ਤੁਹਾਡੀ ਦਾਤ ਨਹੀਂ ਚਾਹੀਦੀ ਤੁਸੀਂ ਰੁਮਾਲਿਆਂ ਥੱਲੇ ਹੀ ਰਵੋ ਤੁਸੀਂ ਸਰਦੀਆਂ 'ਚ ਕੰਬਲ ਹੇਠਾਂ ਹੀ ਰਵੋ ਤੁਸੀਂ ਗਰਮੀਆਂ ਵਿੱਚ ਏਅਰ ਕੰਡੀਸ਼ਨ ਵਿੱਚ ਰਵੋ ਤੁਸੀਂ ਸ਼ਨੀਲ ਦੇ ਰੁਮਾਲਿਆਂ ਥੱਲੇ ਰਵੋ ਪਰ ਮੈਂ ਤਾਂ ਆਪਣੇ ਪੁੱਤਰ ਲੈਣ ਆਇਆ ਮੈਂ ਤਾਂ ਮਕਾਨ ਦਾ ਸੀਮਟ ਲੈਣ ਆਇਆ ਮੈਂ ਤਾਂ ਬਿਜ਼ਨਸ ਵਧਾਉਣਾ ਤੁਹਾਡੀ ਦਾਤ ਥੋੜ੍ਹਾ ਨਾ ਲੈਣ ਆਇਆ ਜਿਸ ਨੂੰ ਨਹੀਂ ਭਾਵਿਆ ਉਹ ਨਹੀਂ ਮੰਗਦਾ ਦਾਤੈ ਦਾਤ ਰੱਖੀ ਹੱਥ ਆਪਣੇ ਜਿਸ ਭਾਵੈ ਜਿਸ ਇਨਸਾਨ ਨੂੰ ਭਾਵੈ ਜਿਸ ਨੂੰ ਪਸੰਦ ਹੈ ਨਹੀਂ ਤਾਂ ਆਪਣੇ ਟੱਬਰ ਵਿੱਚ ਹੀ ਖਚਤ ਰਹੇਗਾ ਆਪਣੇ ਬਿਜ਼ਨਸ ਨੌਕਰੀ 'ਚ ਹੀ ਖਚਤ ਰਹੇਗਾ ਆਪਣੇ ਪਦ ਪ੍ਰਤਿਸ਼ਠਾ 'ਚ ਹੀ ਖਚਤ ਰਹੇਗਾ ਆਪਣੀ ਗੇਮ ਕਰੀਅਰ ਗੋਲ 'ਚ ਹੀ ਖਚਤ ਰਹੇਗਾ ਆਪਣੇ ਬਾਰੇ ਹੀ ਰੋਂਦਾ ਰਹੇਗਾ ਕ੍ਰਾਂਤ ਦੀ ਧੁੰਨ ਰੋਂਦਾ ਰਹੇਗਾ ਪਰ ਸਤਿਗੁਰ ਦੀ ਮੱਤ ਮੰਗੇਗਾ ਨਹੀਂ ਸਤਿਗੁਰ ਜੀ ਵਿਤਕਰਾ ਕਰਦੇ ਨਹੀਂ ਨੇ ਬੜੇ ਲੋਕ ਆਉਣਗੇ ਇੰਤਜ਼ਾਮ ਕਰਕੇ ਪ੍ਰਧਾਨਗੀ ਝਾੜ ਕੇ ਕਾਰਪੈਟ ਸਫਾਈ ਕਰਕੇ ਭਾਈ ਸਾਹਿਬ ਜੀ ਨੂੰ ਗੁੱਸਾ ਕਰਕੇ ਪ੍ਰਸ਼ਾਦ ਠੀਕ ਨਹੀਂ ਪਾਇਆ ਵਕਤ ਸੀ ਰਾਹ ਨਹੀਂ ਸੀ ਰੁਮਾਲਾ ਧੋਤਾ ਨਹੀਂ ਹੈ ਅੱਜ ਕੀ ਚੰਦੂਆ ਬਦਲਾ ਕਿਉਂ ਨਹੀਂ ਸਪੀਕਰ ਖਰਾਬ ਕਿਉਂ ਹੈ ਬਾਹਰ ਸਫਾਈ ਕਿਉਂ ਨਹੀਂ ਕੀਤੀ ਕਹਿ ਕਵਾ ਕੇ ਚਲਾ ਜਾਏਗਾ ਦਾਤ ਨਹੀਂ ਮੰਗੀ ਇੰਝ ਜੀ ਅਸੀਂ ਆਉਂਦੇ ਹਾਂ ਉਹ ਜੀ ਪ੍ਰਧਾਨ ਜੀ ਤੁਸੀਂ ਅੱਜ ਕਿਹਨਾਂ ਨੂੰ ਬੁਲਾ ਲਿਆ ਵਕਤ ਤੇ ਪੌਣੇ ਦੱਸ ਕਿਹਾ ਸੀ ਇੰਨੇ ਭੋਗ ਪਾਇਆ ਨਹੀਂ ਦੇਰ ਕਰ ਦਿੱਤੀ ਹੈ ਕਿਹਨੂੰ ਬੁਲਾ ਲੈਂਦੇ ਹੋ ਉਹ ਬੁਲਾਇਆ ਕਰੋ ਫਲਾਣਿਆਂ ਨੂੰ ਇਹ ਕੀ ਹੈ ਇਸ ਤਰੀਕੇ ਦੇ ਨਾਲ ਕੋਈ ਪ੍ਰਧਾਨ ਜੀ ਉੱਤੇ ਕੋਈ ਰੋਪ ਚਾੜ ਕੇ ਚਲਾ ਜਾਏਗਾ ਸੇਵਾਦਾਰ ਜੀ ਤੇ ਵਿਰਾਗੀ ਜੀ ਤੇ ਪਰ ਦਾਤ ਨਹੀਂ ਮੰਗ ਕੇ ਜਾਵਾਂਗੇ ਅਸੀਂ ਤੇ ਅਫਸਰ ਹਾਂ ਨਾ ਭਾਂਡੇ ਭਰੇ ਹੋਏ ਨੇ ਸਾਡੇ ਸਾਨੂੰ ਤੇ ਸਭ ਕੁਛ ਆਉਂਦਾ ਹੀ ਹੈ ਪਤਾ ਹੀ ਹੈ ਪਾਠ ਕਰਦੇ ਹੀ ਹਾਂ ਗੁਰਦੁਆਰੇ ਜਾਂਦੇ ਹੀ ਹਾਂ ਹੁਣ ਕਿਹੜੀ ਦਾਤ ਲੈਣੀ ਹੈ ਸਤਿਗੁਰੂ ਸ਼ਾਹ ਦਾਤ ਦਿੰਦਾ ਲੈਂਦੇ ਥੱਕ ਪਾਏ ਸਤਿਗੁਰ ਸ਼ਾਹ ਪਾਇਆ ਵੱਡ ਦਾਣਾ ਹਰ ਕੀ ਹੈ ਬਹੁ ਗੁਣ ਸਾਂਝਾ ਚੰਗੇ ਚੰਗੇ ਗੁਣ ਸਾਡੇ ਨਾਲ ਸਾਂਝ ਕਰਦਾ ਜਿਨ ਕੋ ਕਿਰਪਾ ਕਰੀ ਜਗ ਜੀਵਨ ਜਿਹੜੇ ਸਤਿਗੁਰ ਦੀ ਮੱਤ ਵਾਲੀ ਕਿਰਪਾ ਲੈਂਦੇ ਨੇ ਉਹਨਾਂ ਦਾ ਜੀਵਨ ਸੁਧਰ ਜਾਂਦਾ ਹਰ ਉਰ ਧਾਰਿਓ ਮਨ ਮਾਂਝਾ ਆਪਣੇ ਉਰ ਹਿਰਦੇ 'ਚ ਜਿੱਥੇ ਪਹਿਲਾਂ ਕੰਸੀਵ ਨਹੀਂ ਹੁੰਦਾ ਸੀ ਜਿੱਥੇ ਮੱਤ ਪਹਿਲਾਂ ਬਾਂਝ ਸੀ ਸੱਚ ਆ ਗਿਆ ਧਰਮ ਰਾਜ ਦਰ ਕਾਗਜ਼ ਫਾੜੇ ਜਿਹੜਾ ਕਹਿੰਦਾ ਮਰਨ ਤੋਂ ਬਾਅਦ ਧਰਮ ਰਾਜ ਹੋਏਗਾ ਪਰ ਗੁਰੂ ਸਾਹਿਬ ਕਹਿੰਦੇ ਨੇ ਮਨ ਤੂੰ ਕੀ ਲੇਖਾ ਪੜ੍ਹਿਆ ਲੇਖਾ ਦੇਣਾ ਤੇਰੇ ਸਿਰ ਰਿਹਾ ਤੂੰ ਕੀ ਪੜ੍ਹਿਆ MA ਪੜ੍ਹਿਆ BA ਪੜ੍ਹਿਆ PhD ਪੜ੍ਹਿਆ ਡਿਗਰੀ ਪੜ੍ਹਿਆ ਇੰਜੀਨੀਅਰ ਪੜ੍ਹਿਆ ਡਾਕਟਰ ਪੜ੍ਹਿਆ ਕਰੋੜਾਂ ਕਮਾਨਾ ਹੈ ਤੂੰ ਕੀ ਪੜ੍ਹਿਆ ਕਿ ਲੇਖਾ ਤੈਨੂੰ ਹਰ ਵੇਲੇ ਦੇਣਾ ਪੈਂਦਾ ਗੱਲ ਗੱਲ 'ਤੇ ਤਾਂ ਤੂੰ ਔਖਾ ਹੋ ਜਾਂਦਾ ਛਿੱਥਾ ਪੈ ਜਾਂਦਾ ਤੈਨੂੰ ਹਿੰਦੂ ਮੁਸਲਮਾਨ ਸਿੱਖ ਈਸਾਈ ਦਾ ਵਿਤਕਰਾ ਨਜ਼ਰ ਆਉਂਦਾ ਮੁੰਡੇ ਕੁੜੀ ਦਾ ਵਿਤਕਰਾ ਨਜ਼ਰ ਆਉਂਦਾ ਫੀਟੇਸਾਈਡ ਕਿਲਿੰਗ ਕਰਦਾ ਮਾਂ ਦੇ ਵੁੰਮ ਦੇ ਅੰਦਰ ਹੀ ਪਹਿਲਾਂ ਹੀ ਟੈਸਟ ਕਰਾ ਕੇ ਕੁੜੀ ਨੂੰ ਤੂੰ ਮਾਰ ਦਿੰਦਾ ਤੈਨੂੰ ਤੇ ਕੁਛ ਸਮਝ ਹੀ ਨਹੀਂ ਆ ਰਹੀ ਸਤਿਗੁਰ ਦੀ ਮੱਤ ਲੈ ਨਾ ਸਤਿਗੁਰ
ਵਾਹਿਗੁਰੂ ਦੀ ਮੱਤ ਲਏਗਾ ਤੇਰੇ ਅੰਦਰ ਬੈਲੈਂਸ ਤਰੱਕੜੀ ਵਿੱਚ ਬਰਾਬਰ ਦਾ ਸਾਵਾਂ ਤੋਲ ਹੋ ਜਾਏਗਾ। ਧਰਮ ਰਾਏ ਦਰ ਕਾਗਜ਼ ਫਾੜੇ ਜਨ ਨਾਨਕ ਲੇਖਾ ਸਮਝਾ। ਜਿਸ ਇਨਸਾਨ ਨੇ ਸਤਿਗੁਰ ਦੀ ਮੱਤ ਲੈ ਕੇ ਪਲ ਪਲ ਜਿਹੜਾ ਲੇਖਾ ਸੀ ਜੀਵਨ ਵਿੱਚ ਦੇ ਰਹੇ ਹਾਂ ਨਾ, ਇਹ ਲੇਖਾ ਸਮਝ ਆ ਜਾਂਦਾ, ਮਨੁੱਖ ਟਿਕ ਜਾਂਦਾ, ਬੈਲੈਂਸ ਹੋ ਜਾਂਦਾ, ਜੀਵਨ ਬਦਲ ਜਾਂਦਾ। ਕਦੋਂ? ਮਾਏ ਮੁੰਡੋ ਤੈਂ ਗੁਰੂ ਕੀ ਜਾਂ ਤੇ ਭਰਮ ਨਾ ਜਾਏ। ਇਹਦੇ ਅਰਥ ਫਿਰ ਨਿਕਲ ਕੇ ਆਏ ਕਿ ਜਿੱਥੋਂ ਭੈੜਾ ਖਿਆਲ ਆਉਂਦਾ ਹੈ ਉੱਥੋਂ ਕਨੈਕਸ਼ਨ ਕੱਟ ਦੇ, ਕੁਸੰਗਤ ਨਾ ਕਰਿਆ ਕਰ। ਮਾਏ ਮੁੰਡੋ ਤੈਂ ਗੁਰੂ ਕੀ, ਜਿੱਥੋਂ ਤੈਨੂੰ ਭੈੜਾ ਖਿਆਲ ਮਿਲੇ, ਜਿੱਥੋਂ ਤੇਰਾ ਮਨ ਕੁਸੰਗਤ ਰਿਸੀਵ ਕਰੇ, ਉੱਥੋਂ ਕਨੈਕਸ਼ਨ ਤੋੜ ਦੇ। ਇਹਦਾ ਮਤਲਬ ਉਹ ਵੀ ਉਸ ਭੈੜ ਕਰਨ ਵਾਲੇ ਦੀ ਮਾਂ ਦੇ ਬਾਰੇ ਨਹੀਂ ਹੈ। ਧਰਮ ਰਾਏ ਦਰ ਕਾਗਜ਼ ਫਾੜੇ ਜਨ ਨਾਨਕ ਲੇਖਾ ਸਮਝਾ। ਕਾਸ਼ ਅਸੀਂ ਪੁਰਾਣੀਆਂ ਪੁਰਾਣੀਆਂ ਕਹਾਣੀਆਂ, ਭਗਤ ਮਾਲ ਅਤੇ ਕਰਾਮਾਤੀ ਕਹਾਣੀਆਂ ਸੁਣਨ ਦੇ ਬਦਲੇ ਆਪਣੇ ਇੱਥੇ ਰਾਗੀ ਪ੍ਰਚਾਰਕ ਕਥਾਕਾਰ ਜੀ ਦੇ ਬੈਠਣ ਤੋਂ ਪਹਿਲਾਂ ਪ੍ਰਬੰਧਕਾਂ ਦੇ ਰਾਹੀਂ ਬੇਨਤੀ ਕਰਿਆ ਕਰੀਏ, ਸਾਨੂੰ ਇੱਕ ਸ਼ਬਦ ਸਮਝਾਓ। ਕਿਸ ਜ਼ਮਾਨੇ ਵਿੱਚ ਕਿਸ ਨੇ ਕੀ ਕੀਤਾ ਸੀ? ਇਹ ਇਤਿਹਾਸ ਦਾ ਇੱਕ ਵੱਖਰਾ ਪੰਨਾ ਹੋਣਾ ਚਾਹੀਦਾ, ਪਰ ਇਤਿਹਾਸ ਗੁਰਮਤ ਅਨੁਸਾਰ ਹੋਣਾ ਚਾਹੀਦਾ, ਭਗਤ ਮਾਲ ਸੂਰਜ ਪ੍ਰਕਾਸ਼ ਅਨੁਸਾਰ ਨਹੀਂ ਹੋਣਾ ਚਾਹੀਦਾ। ਕਰਾਮਾਤੀ ਗੱਲਾਂ ਕਰਕੇ ਪੁਰਾਣੇ ਜ਼ਮਾਨੇ 'ਚ ਹੋਇਆ ਸੀ, ਅੱਜ ਨਹੀਂ ਹੁੰਦਾ ਉਂਝ, ਪਰ ਕੁਦਰਤ ਦਾ ਨਿਯਮ ਹਮੇਸ਼ਾ ਸੱਚਾ ਹੈ ਅਤੇ ਸਤਿਗੁਰ ਦੀ ਮੱਤ ਲੈ ਕੇ ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ। ਨਾਨਕ ਆਪਣੇ ਆਪ 'ਤੇ ਟੁਕਾ ਕੇ ਕਹਿ ਰਹੇ ਨੇ, ਤੂੰ ਵੀ ਹੋ ਸੀ ਵੀ ਸੱਚ, ਤੂੰ ਵੀ ਸੱਚ ਹੋ ਸਕਣਾ, ਤੂੰ ਵੀ ਸੱਚਾ ਜੀਵਨ ਜੀ ਸਕਣਾ। ਖਰਾ ਸੱਚ ਹਮੇਸ਼ਾ ਸੱਚ ਹੈ, ਸੱਚ ਪੁਰਾਣਾ ਨਾ ਥੀ ਹੈ, ਨਾਮ ਨਾ ਮੈਲਾ ਹੋਏ, ਤੇਰੇ ਮਨ ਦੀ ਮੈਲ ਵੀ ਦੂਰ ਹੋ ਸਕਦੀ ਹੈ, ਤੂੰ ਸਤਿਗੁਰ ਦੀ ਮੱਤ ਲਿਆ ਕਰਨਾ। ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿੰਨ ਸਭ ਕਾਰਜ, ਤਿੰਨ ਕਾਰਜ ਸਭ ਫੀਕ, ਉਹਨਾਂ ਦੇ ਸਭ ਕਾਰਜ ਫਿੱਕੇ ਹੋ ਜਾਂਦੇ ਨੇ, ਫਿੱਕੇ ਹੀ ਰਹਿੰਦੇ ਨੇ, ਕ੍ਰਾਂਤ ਦੀ ਧੁੰਜੋ ਰੋਂਦੇ ਨੇ। ਜੈਸੇ ਸ਼ਿੰਗਾਰ ਕਰੈ ਦੇ ਮਾਨੁਖ, ਨਾਮ ਬਿਨਾਂ ਨਕਟੇ ਨੱਕ ਕੀ। ਸਾਡੇ ਨੱਕ ਵੱਡੇ ਹੋਏ ਨੇ, ਅਸੀਂ ਸਾਰੇ ਸਰੂਪ ਨੱਕਾਂ, ਸਾਡੇ ਸਭ ਦੀ ਨੱਕ ਵੱਡੀ ਹੋਈ, ਅਸੀਂ ਕਿਹੜੀ ਨੱਕ ਰੱਖਣਾ ਚਾਹੁੰਦੇ ਹਾਂ? ਹਰ ਕੇ ਨਾਮ ਬਿਨਾਂ ਸੁੰਦਰ ਹੈ ਨਕਟੀ, ਸਾਡਾ ਜੀਵਨ ਬਰਬਾਦ ਹੋਇਆ ਹੋਇਆ, ਸਾਡੀ ਮਤ ਬਾਂਝ ਹੈ, ਅਸੀਂ ਸਤਿ